वेलकम टू दिस एपीसोड ऑफ द हरप्रीत सिंह शो। अज के सैगमेंट में असं मुलाकात करवा जा रहे हैं हरमनप्रीत सिंह जो कि एक तबला वाचक ने ते गुरुद्वारा साहब के ये सेवा निभा रहे हैं। इन्होंने वालों हाल ही में एक फिल्म बनाई गई है जिसका नाम है सचो सच। इस विच सिख कौम कितने खलोती पी गुरुद्वारे के समय की कुछ चल रहा है, कि चेंजेस की लड़ है, उसको मुख रख के ये फिल्म बनाई गई है। स्वागत करते हैं, जानकारी लेने हरमनप्रीत सिंह जी तो। जैन जी, वाहेगुरू जी का खालसा, वाहेगुरू जी की फतेह। हरमनप्रीत जी, तुसी तबला वाचक है, गुरुद्वारा साहब तुसी तबला बजाते है, जो हालात अज बने पे ने इस मुख रख के तुसी फिल्म बनाई है सचो सच, किवें मन में आया बना? भी जी, सचो सच जदों मैं गुरुद्वारे में ड्यूटी करता सी, सवेरे नितनेम करना, पाठ करना, उत्थे रह के जिहड़ी गल गुरु साहब सानू कहिंदे आ, असी जदों देखिया भी असी उह गल नहीं करदे, ज्यों गल असी संगत तक नहीं पहुँचाते। गुरबाणी जिवें कहिंदी, हम कूकर तेरे दरबार, भौंक है अग है बदन पसार, कि कूकर का काम जिहड़ा है वह भौंकना है चोर तो घर नूं बचाउणा। पर असी लोगों नूं गोलमोल गल्लां करके दसी जांदे सी, आ नहीं आ कर लो, आ कर लो, दुनिया नूं खुश करी जांदे सी। पर जिथे असी अज खड़े हाँ, वह गल असी कदे सामने नहीं सी लिआउंदे। यह गल मैनू नितनेम विच मेरा मन नहीं सी लगन दिंदी, ना ही खंड पाठ विच बैठे मन उस पासे भज्जी जाणा। फिर उस करके अंत में हार के मन ने सोचा कि यह मूवी बनाई जाए जां गल्लां संगत नूं दसियां जाणे सच्चाई की है। मूवी बनानी कोई सौखा काम नहीं होता, काफ़ी ये माया भी लगती है, होर भी रिसोर्स की लड़ पी है। पहली गल तो ये स्टैप लेना ही, क्योंकि गुरुद्वारे में रह के गल करनी बड़ी वड्डी गल है, तो ये फिर तुसी की गुरुद्वारे सेवा भी करते रहे मूवी बनाई या इसको छड़ के किया? हाँ जी भी जी, ताड़ी गल बिल्कुल ठीक है, मूवी बनाना कोई सौखी गल नहीं। हुणे दो मूवियां बनिया ने सिख कौम ते पत्ता पत्ता सिंघां दा वैरी ते सुखा जिंदा जी। उन्होंने सिंगा उन्होंने गलबात की, उन्होंने हाथ खड़े करते कि जिंदगी जे दोबारा कदे मूवी नहीं बनावांगे। मूवी बनाउणा सौखा काम नहीं, पर जिहड़ी मेरे अंदर जिहड़ी चीज़ सी, वह मैनू एक थां ते नितनेम विच मन नहीं सी लगन दिंदी कि वाकई गलत हो रहा। जेकर असीं इस दुनिया विच आ के ये आवाज़ नहीं उठावांगे, जे बाबे नानक ने मक्के मदीने जाके सच गया, हरिद्वार जाके सच गया, तो असीं गुरु घर च बैठे हाँ, गुरुद्वारे विच बह के सच क्यों नहीं बोलते? फिर जिहड़ी गल्लां सी मैनू जीवन नहीं सी दिंदियां, बाणी विच मन नहीं सी लगन दिंदियां। इस करके मैं कई बंदियां नाल राबता कीता, एक बंदे नाल जदों मैं अपनी गल की कि मैं इदा तबला बजाउंदा ते मूवी बनाउणा चाहुंदा, तो उहने बड़ी वधिया गल की, कहन लगा कदे ब्याह विचों लुट्टे हुए पैसे नाल कदे धी दे ब्याह नहीं हुंदे। कहन लगा जिवें तुसीं संगत विच तबला बजाउंदे, लोकी संगत एक एक डालर रखदी है, एक एक डालर नाल कदी मूवी नहीं बनदी। पर मैनूं चंगे फ्रेंड मिले, उन्होंने हैल्प की, वह कहन लगे जिन्ने क पैसे तेरे कोल इकट्ठे हुंदे आ दोस्तां मित्रां नाल मिल के उन्ने इकट्ठे कर लै, असी थोड़ा पार्ट बना लाँगे मूवी का, बाकी संगत लाई करेगी होर बना लाँगे। सो असी जिन्या की माया इकट्ठी हुई उस मुताबिक एक वन पार्ट बनाता, फिर पैसे होंगे संगत कृपा करके फिर दोबारा बना लाँगे बाकी पार्ट। हाँ, कितना समय लगा है सारा कुछ करते भी जी? मन तो मेरा 5 साल हो गए से इसे काम उखड़द्या, पर फिल्म बनाने लिए समा 6 महीने लग गए इस काम लगे पूरा। ਹੁਣ ਕੀ ਦੱਸਿਆ ਤੁਸੀਂ, ਕਿਉਂਕਿ ਅਸੀਂ ਗੁਰਦੁਆਰੇ ਜਾਂਦੇ ਹਾਂ, ਮੰਦਰ ਜਾਂਦੇ ਹਾਂ, ਮੱਥਾ ਟੇਕਦੇ ਉੱਤੇ ਬੈਠਦੇ ਹਾਂ, ਸਭ ਕੁਝ ਸਾਨੂੰ ਵਧੀਆ ਲੱਗਦਾ, ਅਸੀਂ ਉੱਥੇ ਜਾਂਦੇ ਹਾਂ ਮਨ ਦੀ ਸ਼ਾਂਤੀ ਲਈ। ਪਰ ਹਾਂ, ਆਮ ਤੌਰ 'ਤੇ ਜਿਹੜਾ ਅਸੀਂ ਦੇਖਦੇ ਹਾਂ ਝਗੜੇ, ਚੌਧਰ ਦੀ ਭੁੱਖ, ਹੋਰ ਉਹ ਗੁਰਦੁਆਰੇ ਜਿਹੜੇ ਕੇਂਦਰ ਸਨ ਜਿੱਥੋਂ ਸੱਚ ਦਾ ਪ੍ਰਚਾਰ ਹੋਣਾ ਸੀ, ਅੱਜ ਉਹੀ ਕਰਮ ਕਾਂਡ ਦੇ ਇੱਕ ਡੈਂਸ ਬਣ ਚੁੱਕੇ ਹੈਗੇ ਨੇ। ਤਾਂ ਕੀ ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਇਸ ਮੂਵੀ 'ਚ ਉਜਾਗਰ ਕੀਤਾ? ਅਸੀਂ ਸਾਡੀ ਮੂਵੀ 1 ਘੰਟੇ ਦੇ ਇੱਕ ਤਰ੍ਹਾਂ ਦਾ ਵੇਖੋਗੇ ਤਾਂ ਤੁਸੀਂ ਉਹ ਟ੍ਰੇਲਰ ਹੀ ਲੱਗੂਗਾ, ਘੱਟ ਤੋਂ ਘੱਟ ਹਰ ਇੱਕ ਟੋਪਿਕ ਵਿਸ਼ਾ ਸੀ ਜਿਹੜਾ ਚੰਗਾ ਲੱਗਾ ਸੀ ਉਹਨੂੰ ਅਸੀਂ ਉਹ ਛੇੜਿਆ, ਪਰ ਉਹਨੂੰ ਟੁੱਕ ਮਾਤਰ ਛੇੜਿਆ, ਇੱਕ ਇੱਕ ਟੋਪਿਕ 'ਤੇ ਇੱਕ ਇੱਕ ਘੰਟੇ ਦੀ ਫਿਲਮ ਬਣ ਸਕਦੀ ਹੈ। ਪਰ ਅਸੀਂ ਮੇਨ ਜਿਹੜਾ ਜਿਹੜੀ ਗੱਲ ਮੈਨੂੰ ਨਹੀਂ ਸੀ ਟਿੱਕੇ ਬਹਿਣ ਦਿੰਦੀ ਸੀ, ਉਹ ਇਹ ਸੀ ਕਿ ਸਿੱਖ ਦਾ ਪਰਿਵਾਰ ਕਿੱਡਾ ਵੱਡਾ। ਅੱਜ ਜੇ ਕਿਸੇ ਨੂੰ ਪੁੱਛੋ ਸਿੱਖ ਕਿੰਨੇ ਨੇ ਦੁਨੀਆ ਪਰਸੈਂਟ, ਕਹਿਣਗੇ 2%। ਕਿਸੇ ਨੂੰ ਹੋਰ ਪੁੱਛ ਲਓ ਕਹਿਣਗੇ 2%। ਇੱਥੋਂ ਤੱਕ ਕਿ ਸਾਡਾ ਅਕਾਲ ਤਖਤ ਦਾ ਜਥੇਦਾਰ ਵੀ ਇਹ ਗੱਲ ਕਹਿੰਦਾ ਕਿ ਸਿੱਖਾਂ ਨੂੰ ਵੱਧ ਬੱਚੇ ਪੈਦਾ ਕਰਨੇ ਚਾਹੀਦੇ ਆ ਜੀ। ਸਾਡੇ ਅਕਾਲ ਤਖਤ ਦੇ ਜਥੇਦਾਰ ਨੂੰ ਇਹ ਨਹੀਂ ਪਤਾ ਕਿ ਅਸੀਂ ਕਿੰਨੇ ਪਰਸੈਂਟ ਆ। ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਭਗਤ ਕਬੀਰ ਜੀ ਨੂੰ ਮੰਨਣ ਵਾਲੇ ਕੌਣ ਨੇ? ਸਿੱਖ ਨੇ ਕਿ ਉਹ ਵੱਖਰੇ ਲੋਕ ਨੇ? ਬਿਲਕੁਲ ਸਿੱਖ। ਰਵਿਦਾਸ ਜੀ ਨੂੰ ਮੰਨਣ ਵਾਲੇ ਕੌਣ ਨੇ? ਠੀਕ। ਨਾਮਦੇਵ ਨੂੰ ਮੰਨਣ ਵਾਲੇ ਕੌਣ ਨੇ? ਜੈਵਦੇਵ ਜੀ ਨੂੰ ਮੰਨਣ ਵਾਲੇ ਕੌਣ ਨੇ? ਅਸੀਂ ਸਿਰਫ ਇਹੀ ਸੋਚ ਲਿਆ ਜਿਹੜੇ ਗੁਰੂ ਨਾਨਕ ਨੂੰ ਮੰਨਣ ਵਾਲੇ ਨੇ ਉਹ ਸਿੱਖ ਨੇ, ਬਾਕੀ ਕਿਸੇ ਨੂੰ ਮੰਨਣ ਵਾਲੇ ਉਹ ਸਿੱਖ ਨੇ। ਜਥੇਦਾਰ ਨੂੰ ਇਹ, ਸਾਡੇ ਕੰਮ ਕੌਮ ਦੇ ਜਥੇਦਾਰ ਨੂੰ ਇੰਨਾ ਨਹੀਂ ਪਤਾ ਕਿ ਅਸੀਂ 60% ਆ। ਅਸੀਂ ਆਪਣੇ ਪਰਿਵਾਰ ਨੂੰ ਸਾਂਭੀ ਇਕੱਠਾ ਕਰੀਏ। ਮੈਂ ਇਹ ਚਾਹੁੰਦਾ ਕਿ ਇਸ ਫਿਲਮ ਰਸਤੇ
ਅਸੀਂ ਸਾਰਾ ਪਰਿਵਾਰ ਇਕੱਠਾ ਹੋਈਏ ਤਾਂ ਕਿ ਦੁਨੀਆ ਨੂੰ ਪਤਾ ਲੱਗੇ ਸਿੱਖ 2% ਨਹੀਂ 60%। ਬਹੁਤ ਵਧੀਆ ਗੱਲ ਜੀ, ਬਹੁਤ ਉੱਚੀ ਸੋਚ ਤੁਹਾਡੀ, ਪਰ ਜੋ ਹਕੀਕਤ ਹੈ ਉਹ ਕੁਝ ਵੱਖਰੀ ਹੈ। ਅੱਜ ਤਾਂ ਜੋ ਹਾਲਾਤ ਜਿਹੜੇ ਗੁਰੂਆਂ ਨੇ ਜਾਤ ਪਾਤ ਖਤਮ ਕੀਤੀ ਸੀ, ਅੱਜ ਉਹੀ ਕੀੜਾ ਸਾਡੇ 'ਚ ਵੜਿਆ ਪਿਆ। ਅੱਜ ਕਿੱਥੋਂ ਅੱਜ ਅਤੇ ਇੱਥੋਂ ਤੱਕ ਕਿ ਅਸੀਂ ਜਿਸ ਇਲਾਕੇ ਨੂੰ ਬਿਲੋਂਗ ਕਰਦੇ ਹਾਂ ਉਹਦੇ 'ਤੇ ਸਾਡੀ ਜ਼ਿਆਦਾ ਤਰਜੀਹ ਹੈ ਬਜਾਏ ਕਿ ਗੁਰੂ ਦਾ ਜੋ ਸੰਦੇਸ਼ ਹੈ। ਸੋ ਇਹ ਸਾਰਾ ਕੁਝ ਜਿਹੜਾ ਤੁਸੀਂ ਇਕੱਤਰ ਕਰਕੇ ਹੁਣ ਲਿਆਂਦਾ, ਉਹਦੇ 'ਚੋਂ ਥੋੜ੍ਹਾ ਜਿਹਾ ਸਾਨੂੰ ਇਹ ਦੱਸੋ ਕਿ ਕੀ ਮੈਸੇਜ ਕੀ ਦੇ ਰਹੇ ਹੋ ਤੁਸੀਂ, ਕਿਸ ਤਰੀਕੇ ਨਾਲ, ਕੀ ਕੋਈ ਸਲਿਊਸ਼ਨ ਵੀ ਦੱਸਿਆ ਜਾਂ ਸਿਰਫ ਪ੍ਰੋਬਲਮ ਬਾਰੇ ਹੀ ਗੱਲ ਕੀਤੀ? ਹਾਂਜੀ, ਸਲਿਊਸ਼ਨ ਮੈਂ ਪਹਿਲਾਂ ਵੀ ਇੱਕ ਮੀਮ ਬੁਲਾਈ ਸੀ, ਬ੍ਰਹਮ ਗਿਆਨੀ ਦਾ ਕਤਲ। ਹਾਂ, ਜਦੋਂ ਤੱਕ ਤੁਸੀਂ ਸਲਿਊਸ਼ਨ ਨਾ ਦੱਸੋਗੇ ਉਹਦਾ ਕੋਈ ਫਾਇਦਾ ਵੀ ਨਹੀਂ ਹੁੰਦਾ ਮੂਲ ਬਣਾਉਣ ਦਾ। ਮੈਂ ਇਸ ਗੱਲ ਨਾਲ ਸਹਿਮਤ ਹਾਂ। ਸਲਿਊਸ਼ਨ ਉਹਦੇ 'ਚ 5 ਗੱਲਾਂ ਸਾਡੀਆਂ ਮਾੜੀਆਂ ਨੇ, 5 ਗੱਲਾਂ ਅਸੀਂ ਕਰ ਲਈ ਹੈ ਨਾ, ਇਹ ਪਰਿਵਾਰ ਸਾਡੇ ਨਾਲ ਹੈ। ਉਦਾਹਰਣ ਦੇ ਤੌਰ 'ਤੇ ਮੈਂ ਦੱਸਾਂਗਾ, ਅੱਜ ਸਿੱਖ ਨੇ ਇੰਡੀਆ ਵਿੱਚ ਜਾਂ ਇੱਥੇ ਸਰੀ ਵਿੱਚ ਕਹਿ ਲਓ, ਅਮਰੀਕਾ, ਕੈਨੇਡਾ ਵਿੱਚ, ਇੰਗਲੈਂਡ ਵਿੱਚ ਗੁਰਦੁਆਰੇ ਬਣਾਏ ਨੇ ਜੀ। ਪਿੱਛੇ ਜੀ ਪਿੰਦਰਪਾਲ ਸਿੰਘ ਨੇ ਇੱਕ ਕਥਾ ਕੀਤੀ ਸੀ, ਬੜੀ ਵਧੀਆ ਗੱਲ ਕਹੀ ਉਹਨਾਂ ਨੇ। ਕਹਿਣ ਲੱਗੇ, ਮੈਂ ਇੱਕ ਤਾਂ ਇੰਗਲੈਂਡ ਵਿੱਚ ਕਥਾ ਕੀਤੀ, ਮੈਂ ਮਹਿਤਾ ਕਾਲੂ ਜੀ ਦਾ ਨਾਂ ਲਿਆ, ਸ਼੍ਰੀਮਾਨ ਮਹਿਤਾ ਕਾਲੂ ਜੀ, ਸਿੱਖਾਂ ਨੇ ਮਹਿਤਾ ਕਾਲੂ ਜੀ ਦੇ ਨਾਂ ਦਾ ਗੁਰਦੁਆਰਾ ਬਣਾ ਦਿੱਤਾ। ਬਹੁਤ ਵਧੀਆ ਗੱਲ, ਮੈਂ ਨਹੀਂ ਕਹਿੰਦਾ ਮਾੜੀ ਗੱਲ, ਪਰ ਕੀ ਸਿੱਖਾਂ ਨੇ ਅੱਜ ਅੰਮ੍ਰਿਤਸਰ ਦੀ ਧਰਤੀ 'ਤੇ ਚਲੇ ਜਾਓ, ਜਲੰਧਰ, ਲੁਧਿਆਣਾ, ਕਿਤੇ ਵੀ ਸਿੱਖਾਂ ਨੇ ਜਿਹੜੇ ਗੁਰਦੁਆਰੇ ਬਣਾਏ ਆ ਉਹਨਾਂ ਦੇ ਨਾਂ ਸਿੰਘ ਸਭਾ ਦੇ ਨਾਂ 'ਤੇ ਰੱਖਤੇ? ਮਾੜੀ ਗੱਲ ਨਹੀਂ, ਵਧੀਆ ਗੱਲ ਆ। ਪਰ ਕਿੰਨੇ ਕੁ ਸਿੱਖਾਂ ਨੇ ਗੁਰਦੁਆਰਿਆਂ ਦੇ ਨਾਂ ਭਗਤ ਨਾਮਦੇਵ ਜੀ ਦੇ ਨਾਂ 'ਤੇ ਰੱਖੇ ਆ, ਰਵਿਦਾਸ ਜੀ ਦੇ ਨਾਂ 'ਤੇ ਰੱਖੇ ਆ, ਕਬੀਰ ਸਾਹਿਬ ਜੀ ਦੇ ਨਾਂ 'ਤੇ ਰੱਖੇ ਆ। ਜਦੋਂ ਅਸੀਂ ਆਪਣੇ ਗੁਰਦੁਆਰਿਆਂ ਦੇ ਨਾਂ ਇਹਨਾਂ ਦੇ ਨਾਂ 'ਤੇ ਰੱਖੇ ਹੁੰਦੇ ਤਾਂ ਇਹ ਲੋਕ ਜਿਹੜਾ ਸਾਡਾ ਪਰਿਵਾਰ ਵਿਖਰਿਆ ਇਹ ਸੋਚਦਾ ਨਹੀਂ ਸਿੱਖ ਮਾੜੇ ਨਹੀਂ, ਇਹਨਾਂ ਨੇ ਸਾਡੇ ਮਹਾਂਪੁਰਖਾਂ ਦੇ ਨਾਂ 'ਤੇ ਗੁਰਦੁਆਰੇ ਨਾਂ ਰੱਖੇ, ਸਾਡੇ ਗੁਰਦੁਆਰੇ ਵਗਾਨੇ ਨੇ। ਠੀਕ। ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਵਿਪਰਨ ਕੀ ਰੀਤ ਕੀ ਆ? ਜਾਤਾਂ ਪਾਤਾਂ 'ਚ ਵੰਡ ਦਿਓ। ਪਰ ਜਦੋਂ ਅਸੀਂ ਸਾਰਿਆਂ ਨੂੰ ਇੱਕ ਗੁਰੂ ਸਾਹਿਬ ਦਾ ਹੁਕਮ ਮੰਨ ਕੇ ਸਾਰਿਆਂ ਨੂੰ ਬਰਾਬਰਤਾ ਦੇਵਾਂਗੇ, ਬਰਾਬਰ ਸੋਚ ਰੱਖਾਂਗੇ, ਤਾਂ ਸਾਡਾ ਪਰਿਵਾਰ ਇਕੱਠਾ ਹੋਵੇਗਾ, ਦੁਨੀਆਂ ਵਿੱਚ ਹੋਰ ਸਾਡੀ ਚੜ੍ਹਦੀ ਕਲਾ ਹੋਵੇਗੀ। ਬਿਲਕੁਲ ਜੀ, ਮਾਨਸ ਕੀ ਜਾਤ ਸਭ ਇੱਕ ਪਹਿਚਾਨ, ਅਸੀਂ ਕਹਿ ਤਾਂ ਦਿੰਦੇ ਹਾਂ ਪਰ ਕੀ ਉਹ ਚੀਜ਼ ਅੱਜ ਸਾਡੇ 'ਚ ਐਗਜਿਸਟ ਕਰ ਰਹੀ ਹੈ, ਇਹ ਇੱਕ ਬੜੀ ਇੰਪੋਰਟੈਂਟ ਤੁਸੀਂ ਪੁਆਇੰਟ ਨੋਟਿਸ ਕੀਤਾ। ਔਰ ਉਸ ਤੋਂ ਇਲਾਵਾ ਪ੍ਰਬੰਧਕ ਜਿਹੜਾ ਢਾਂਚਾ ਉਸ ਉੱਤੇ ਵੀ ਤੁਸੀਂ ਟਿੱਪਣੀ ਕੀਤੀ ਇਸ? ਹਾਂਜੀ, ਬਹੁਤ ਜ਼ਿਆਦਾ ਹਾਂਜੀ, ਕਿਉਂ ਪ੍ਰਬੰਧਕ ਢਾਂਚਾ ਜਿਹੜਾ ਪ੍ਰਬੰਧਕ ਢਾਂਚਾ ਕਿ ਗੁਰਦੁਆਰੇ ਵਿੱਚ ਹੁਣ ਮੈਂ ਫਿਲਮ ਵਿਖਾਉਣੀ ਹੈ ਵੀ ਮੈਨੂੰ ਬਹੁਤ ਮੁਸ਼ਕਲ ਆ ਰਹੀ ਹੈ, ਪਹਿਲਾਂ ਮੈਂ ਦਿਖਾਉਣ ਤੋਂ ਪਹਿਲਾਂ ਪ੍ਰਬੰਧਕਾਂ ਨੂੰ ਫਿਲਮ ਵਿਖਾ ਰਿਹਾ। ਪ੍ਰਬੰਧਕਾਂ ਨੂੰ ਲਾਇਕ ਹੁੰਦੀ ਹੈ, ਉਹਨਾਂ ਨੂੰ ਚੰਗੀ ਲੱਗਦੀ ਹੈ, ਗੁਰਦੁਆਰੇ ਵਿੱਚ ਵਿਖਾਵਾਂਗਾ ਨਹੀਂ, ਕਿਉਂਕਿ ਪ੍ਰਬੰਧਕ ਸਾਡੇ ਅਜਿਹੇ ਨੇ ਜਿਹੜੇ ਕਿ ਕਹਿਣ ਲੋਕ ਵੀ ਪੁਰਾਣੇ ਸਮੇਂ ਅਨੁਸਾਰ ਜਿਵੇਂ ਪਹਿਲੇ ਮਹੰਤਾਂ ਨੇ ਗੁਰਦੁਆਰੇ ਕਾਬਜ ਸੀਗੇ, ਸੇਮ ਉਹੀ ਅੱਜ ਵੇਲੇ ਸਿਚੁਏਸ਼ਨ ਸਾਡੀ ਹੈ। ਨੌਜਵਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਵੀ ਨਹੀਂ ਹੈ ਅਤੇ ਗੁਰੂ ਘਰ ਵਿੱਚ ਵੀ ਨਹੀਂ ਆ ਰਿਹਾ ਇਹਨਾਂ ਗੱਲਾਂ ਕਰਕੇ। ਬੜਾ ਅਫਸੋਸ ਹੈ ਜੀ, ਪਰ ਇੱਕ ਇਹ ਵੀ ਕਿਰਨ ਦੀ ਆਸ ਜੋ ਤੁਸੀਂ ਲੈ ਕੇ ਆ ਰਹੇ ਹੋ, ਆਸ ਕਰਦੇ ਹਾਂ ਕਿ ਲੋਕ ਇਸ ਨੂੰ ਪਸੰਦ ਕਰਕੇ ਅੱਗੇ ਇਸ ਦੇ ਉੱਤੇ ਇੰਪਲੀਮੈਂਟ ਕਰਨਾ ਸ਼ੁਰੂ ਕਰਨਗੇ, ਕਿਉਂਕਿ ਇਹ ਕਈ ਵਾਰ ਹੋ ਜਾਂਦਾ ਕਿ ਅਸੀਂ ਉਸੀ ਸਿਸਟਮ ਦਾ ਹਿੱਸਾ ਬਣ ਕੇ ਅਸੀਂ ਵੀ ਚੁੱਪ ਰਹਿ ਜਾਂਦੇ ਹਾਂ, ਵਾਹ ਵਾਹ ਥੋੜ੍ਹੀ ਦੇਰ ਲਈ ਹੋ ਜਾਂਦੀ ਹੈ, ਪਰ ਜੋ ਐਗਜ਼ਿਸਟੈਂਸ ਜੋ ਚੀਜ਼ ਜੀ ਉਸ ਨੂੰ ਖਤਮ ਕਰਨ ਵਾਸਤੇ ਅਸੀਂ ਆਪਣੇ ਯਤਨ ਨਹੀਂ ਕਰਦੇ। ਸੋ ਮੁਬਾਰਕਬਾਦ ਤੁਹਾਨੂੰ ਹਰਮਨਪ੍ਰੀਤ ਸਿੰਘ ਜੀ, ਤੁਸੀਂ ਇਹ ਕੋਸ਼ਿਸ਼ ਕੀਤੀ ਹੈ ਅਤੇ ਆਸ ਕਰਦੇ ਹਾਂ ਕਿ ਸੱਚੋ ਸੱਚ ਇਹ ਜਿਹੜੀ ਮੂਵੀ ਹੈ ਤੁਹਾਡੀ ਇਹ ਕਾਮਯਾਬ ਹੋਵੇ, ਤਾਂ ਕਿ ਤੁਹਾਨੂੰ ਹੋਰ ਉਤਸ਼ਾਹ ਮਿਲੇ ਅਤੇ ਜੋ ਹਕੀਕਤ ਹੈ ਉਸ ਨੂੰ ਤੁਸੀਂ ਲੋਕਾਂ ਦੇ ਸਾਹਮਣੇ ਲੈ ਕੇ ਆਓ। ਧੰਨਵਾਦ ਤੁਹਾਡਾ ਅਤੇ ਸ਼ੁਭਕਾਮਨਾਵਾਂ। ਠੀਕ ਹੈ।